ਮੁੰਡਿਓ ਜੇ ਘਰੋਂ ਬਾਹਰ ਆਏ ਜੋ ਨਾ ਫਿਰ ਤਕੜੇ ਹੋ ਕੇ ਰਿਹਾ ਕਰੋ ਇਹਨਾਂ ਬਾਹਰਲੇ ਮੁਲਕਾਂ ਦੇ ਵਿੱਚ, ਕਿਉਂਕਿ ਬਾਹਰ ਆਉਣ ਵਾਸਤੇ ਕਿਸਮਤ ਚਾਹੀਦੀ ਆ, ਪਰ ਬਾਹਰ ਆ ਕੇ ਕੰਮ ਕਰਨ ਵਾਸਤੇ ਜਿਗਰਾ ਤੇ ਹਿੰਮਤ ਚਾਹੀਦਾ ਵਾ। ਇੱਥੇ ਬਾਹਰਲੇ ਮੁਲਕਾਂ 'ਚ ਸਾਰੀ ਗੇਮ ਸਬਰ ਦੀ ਤੇ ਮਿਹਨਤ ਦੀ ਹੁੰਦੀ ਆ। ਬਸ ਸਬਰ ਰੱਖ ਕੇ ਮਿਹਨਤ ਕਰੋ, ਤੁਹਾਨੂੰ ਹੌਲੀ ਹੌਲੀ ਸਭ ਕੁਝ ਮਿਲ ਜੂਗਾ। ਘਰਦਿਆਂ ਦਾ ਕੰਮ ਹੁੰਦਾ ਜਹਾਜ਼ ਚੜਾਉਣਾ, ਉਹਨਾਂ ਨੇ ਪੈਸੇ ਫੜ ਤੜ ਕੇ ਕਰਜ਼ਾ ਲੈ ਕੇ ਤੁਹਾਨੂੰ ਜਹਾਜ਼ ਚੜਾ ਦਿੱਤਾ। ਬਾਕੀ ਬਾਹਰ ਆ ਕੇ ਮਿਹਨਤ ਕਰਨਾ ਤੁਹਾਡਾ ਕੰਮ ਵਾ ਵੀ ਤੁਸੀਂ ਕਿੰਨਾ ਕੁ ਕਾਮਯਾਬ ਹੁੰਦੇ ਜੋ, ਕਿਹੜੇ ਰਾਹ 'ਤੇ ਮਿਹਨਤ ਕਰਦੇ ਜੋ, ਪੋਜ਼ੀਟਿਵ ਸੋਚ ਰੱਖ ਕੇ ਕਿੰਨੇ ਕੁ ਕਾਮਯਾਬ ਹੁੰਦੇ, ਇਹ ਤੁਹਾਡੇ ਹੱਥ ਵਿੱਚ ਹੁੰਦਾ ਵਾ। ਬਾਕੀ ਕਈ ਲੋਕ ਕਹਿੰਦੇ ਵੀ ਪ੍ਰਦੇਸ਼